छत्र तारियो को छिया महासत्र के साल है युद्ध के जितैया विरुद्ध के मिटैया महाबुद्ध के देवैया महामान हूँ के मान है ਜਾਗਰਤ ਹੁੰਦੀ ਹੈ ਜਿਹੜੀ ਭਗਤੀ ਵਾਸਤੇ ਬਹੁਤ ਜ਼ਰੂਰੀ ਹੈ ਸੋ ਬਹੁਤ ਭਾਗ ਹਨ ਵੱਡੇ ਕਿ ਸ਼ਕਤੀ ਜਾਗਣੀ ਜਗਾਉਣ ਵਾਸਤੇ ਤੁਸੀਂ ਦਸਮ ਦੀ ਬਾਣੀ ਪੜ੍ਹ ਰਹੇ ਹੋ ਜਿਸ ਕਰਕੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਸਮਝ ਆਉਣੀ ਆਰੰਭ ਹੋ ਜਾਏਗੀ ਆਓ ਅਕਾਲ ਉਸਤਤ ਦੀ ਬਾਣੀ ਸੰਪੂਰਨ ਕੀਤੀ ਹੈ ਸਾਰੀ ਸਾਧ ਸੰਗਤ ਦੇ ਰਲ ਮਿਲ ਕੇ ਖਾਸ ਕਰਕੇ ਜਿਹੜੇ ਯੰਗ ਬੱਚੇ ਹਨ ਜਵਾਨ ਬੱਚੇ ਹਨ ਜਿਨ੍ਹਾਂ ਦਾ ਅੱਜ ਕੱਲ੍ਹ ਬੜਾ ਮਾਹੌਲ ਖਰਾਬ ਹੈ ਲੋਕ ਨਸ਼ਿਆਂ 'ਚ ਪੈ ਗਏ ਹਨ ਪੁੱਠੇ ਪੁੱਠੇ ਕੰਮ ਕਰ ਰਹੇ ਹਨ ਉੱਥੇ ਮੈਂ ਬੜਾ ਅੱਧ ਪ੍ਰਸੰਨ ਨਾਲ ਦਿਲ ਤੋਂ ਭਾਈ ਹਰਪ੍ਰੀਤ ਸਿੰਘ ਨੇ ਬੜੀ ਸਰੋਣੀ ਪ੍ਰੇਰਣਾ ਕੀਤੀ ਹੈ ਬੱਚਿਆਂ ਨੂੰ ਜਿਹੜੇ ਬੱਚੇ ਗੁਰਬਾਣੀ ਨਾਲ ਜੁੜੇ ਹਨ ਸੋ
ਅੱਜ ਦੇ ਭੈੜੇ ਮਾਹੌਲ ਤੋਂ ਨਿਕਲ ਕੇ ਸੁਚੱਜੇ ਮਾਹੌਲ ਵਿੱਚ ਬੈਠ ਕੇ ਅਕਾਲ ਉਸਤਤ ਦੀ ਬਾਣੀ ਦਾ ਜਾਪ ਕੀਤਾ ਹੈ। ਹੁਣ ਚੰਡੀ ਚਰਿੱਤਰ ਦੂਸਰਾ ਇਸ ਬਾਣੀ ਪ੍ਰਤੀ ਕੁਛ ਵੀ ਵਿਚਾਰ ਕਰਨਾ ਸੂਰਜ ਅੱਗੇ ਟਿਮਟਿਮਾਨ ਜੁਗਨੂੰ ਟਿਮਟਿਮਾਨ ਦੇ ਬਰਾਬਰ ਹੈ। ਇਹ ਬਾਣੀ ਸਾਧ ਸੰਗਤ ਮਹਾਰਾਜ ਨੇ ਉਸ ਸਮੇਂ ਰਚੀ ਸੀ ਜਦੋਂ ਸਾਰਾ ਹਿੰਦੁਸਤਾਨ ਸਦੀਆਂ ਤੋਂ ਸੁੱਤਾ ਪਿਆ ਸੀ। ਸਦੀਆਂ ਤੋਂ ਹੀ ਅਸੀਂ ਸੁੱਤੇ ਪਏ ਸਾਂ, ਸਾਰੇ ਸੁੱਤੇ ਪਏ ਸਾਂ। ਉਸ ਸਮੇਂ ਪੂਰਨ ਪ੍ਰਭੂ ਕਲਗੀਧਰ ਪਾਤਸ਼ਾਹ ਨੇ ਜੋ ਚੰਡੀ ਚਰਿੱਤਰ ਨੂੰ ਉਚਾਰੇ ਹਨ, ਉਹ ਚੰਡੀ ਚਰਿੱਤਰ ਉਚਾਰਨ ਦਾ ਮਨੋਰਥ ਇੰਨਾ ਹੀ ਸੀ ਕਿ ਜੋ ਸੁੱਤੇ ਪਏ ਹਨ ਜਾਗਣ ਔਰ ਜਾਗ ਕੇ ਆਪਣੇ ਆਪ ਦੀ, ਦੇਸ਼ ਦੀ, ਕਾਲ ਦੀ, ਧਰਮ ਦੀ ਰੱਖਿਆ ਕਰਨ। ਸੋ ਸਾਧ ਸੰਗਤ ਜੀ, ਸ਼ਹੀਦਾਂ ਸਿੰਘਾਂ ਨੇ ਆਪਣੀ ਕਲਾ ਵਰਤਾਈ ਹੈ, ਇਸ ਵਰਤੀ ਕਲਾ ਵਿੱਚ ਅਸੀਂ ਵੀ ਹਾਜ਼ਰੀਆਂ ਪਾਈਏ। ਦੋਨੋਂ ਪਿੰਡ ਦੀ ਸਭ ਹਾਜ਼ਰੀਆਂ ਪਾਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓਂਕਾਰ ਅਥ ਚੰਡੀ ਚਰਿੱਤਰ ਲਿਖੇ ਤੇ ਨਰਾਜ ਛੰਦ ਮਹੀ ਕਿਦੇ ਤੇ ਸੂਰਿਯੰ ਬੜੋ ਸੁਲੋਹ ਪੂਰਿਯੰ ਦੇਵਰਾਜ ਜੀਤੇ ਅੰਤ ਲੋਕ ਰਾਜ ਕੀਤੇ ਅੰ ਭਜੇ ਸੁਦੇਵਤਾ ਤਬੇ ਕਤ ਹੋਏ ਕੇ ਸਬੇ ਹੇ ਸੁਰਾਜ ਲੰਕ ਸੇਵ ਸੇਕ ਚਿੰਤ ਹੋਤ ਸੇ ਕੇਸ ਪੇਸ ਧਾਰ ਕੇ ਭਜੇ ਹਥਿਆਰ ਡਾਲ ਕੇ ਵਾਰ ਵਾਰ ਤਨ ਚਲੇ ਪੇ ਸੂਰ ਸੂਰ ਮਾਪਲੇ ਵਰਤ ਕਿਤੇ ਤਹਾਰ ਹੈ ਸੁਦੁਖ ਦੇ ਸੁਮੋ ਸਹੇ ਗਤ ਮਾਤ ਧਿਆਏ ਅੰ ਸੁਜੈਤ ਪੰਤਰ ਪਾਏ ਅੰ ਪ੍ਰਸੰਨ ਦੇਵਤਾ ਭਏ ਚਰਨ ਪੂਜ ਬੇ ਤੇ ਗਾਜੀ ਮਹਾਗਜ ਗਾਜੇ ਸਾਗਰ ਦੰਗ ਸੂਰੰਗ ਕਾਗਰ ਦੰਗ ਗੋਪੰ ਪਾਗਰ ਦੰਗ ਪਰਮੰਤ੍ਰ ਪਾਵ ਰੂਪੰ ਸਾਗਰ ਦੰਗ ਸਸਰੰਗ ਚਾਗਰ ਦੰਗ ਚਾਰੇ ਪਾਗਰ ਦੰਗ ਬੀਰੰ ਕਾਗਰ ਦੰਗ ਕਾਰੇ ਚਾਗਰ ਦੰਗ ਚੌਪੇ ਪਾਗਰ ਦੰਗ ਬੀਰੰ ਮਾਗਰ ਦੰਗ ਮਾਰੇ ਤਦੰ ਤਿਰਛ ਤੀਰੰ ਕਾਗਰ ਦੰਗ ਗੱਜੇ ਸੋ ਬੱਜੇ ਗ੍ਰਹੀਰੇ ਕਾਗਰ ਦੰਗ ਕਵਿਆਂ ਨੇ ਕੱਪੇ ਗਧੀਰੇ ਕਾਗਰ ਦੰਗ ਦਾਰੋ ਪਾਗਰ ਦੰਗ ਪਾਜੇ ਕਾਗਰ ਦੰਗ ਗਾਜੀ ਮਹਾਗਜ ਸਾਗਰ ਦੰਗ ਛੋਹੀ ਛੁਟੇ ਪ੍ਰੇ ਚੜਾਕੇ ਕਾਗਰ ਦੰਗ ਤੀਰੰ ਤੁਰਕੰ ਤੜਾਕੇ ਕਾਗਰ ਦੰਗ ਵਾਏ ਗਜੇ ਗਹੀ ਰੰਗ ਸਾਗਰ ਦੰਗ ਸੰਗੰ ਕਾਗਰ ਦੰਗ ਨਫੀਰੰ ਕਾਗਰ ਦੰਗ ਬਾਜੇ ਬਜੇ ਵੀਰ ਖੇਤੰ ਕਾਗਰ ਦੰਗ ਨਾਚੇ ਸੋ ਪੂਤੰ ਪਰੇ ਤੰ ਕਾਗਰ ਦੰਗ ਤੀਰੰ ਕਾਗਰ ਦੰਗ ਬਾੜੰ ਕਾਗਰ ਦੰਗ ਕਾਤੀ ਕਟਾਰੀ ਕਿਰਪਾਣੰ ਕਾਗਰ ਦੰਗ ਨਾਦੰ ਕਾਗਰ ਦੰਗ ਬਾਜੇ ਸਾਗਰ ਦੰਗ ਸੂਰੰ ਕਾਗਰ ਦੰਗ ਰਾਜੇ ਕਾਗਰ ਦੰਗ ਸੰਗੰ ਕਾਗਰ ਦੰਗ ਨਫੀਰੰ ਕਾਗਰ ਦੰਗ ਗੋਮਾਏ ਗਜੇ ਗਹੀਰੰ ਨਾਗਰ ਦੰਗ ਨਗਾਰੇ ਪਗੜ ਦੰਗ ਬਾਜੇ ਕਾਗਰ ਦੰਗ ਕੜਾਕ ਸਾਗਰ ਦੰਗ ਸੁਬੀਰ ਗਾਗਰ ਦੰਗ ਗਹੀਰ ਨਾਗਰ ਦੰਗ ਕਿਸਾਨ ਜਾਗਰ ਦੰਗ ਜਵਾਨ ਨਾਗਰ ਦੀ ਨਿਹੰਗ ਪਗੜ ਦੀ ਪਲੰਗ ਕਾਗਰ ਦੀ ਤਮਕ ਲਾਗਰ ਦੀ ਲਹਕ ਕਾਗਰ ਦੀ ਜਪਾਣ ਬਾਹੇ ਜਵਾਨ ਕਾਗਰ ਦੀ ਕਤੰਗ ਨਾਗਰ ਦੀ ਨਿਹੰਗ ਸਾਗਰ ਦੀ ਛੁਟੰਤ ਆਗਰ ਦੀ ਉਡੰਤ ਪਾਗਰ ਦੀ ਪਵੰਗ ਸਾਗਰ ਦੀ ਸੁਵੰਗ ਜਾਗਰ ਦੀ ਜੁਹਾਨ ਜਾਗਰ ਦੀ ਚੁਚਾਣ ਜਾਗਰ ਦੀ ਚੜੰਗ ਕਾਗਰ ਦੀ ਤੜੰਗ ਤਾਗਰ ਦੀ ਤੜਾਕ ਕਾਗਰ ਦੀ ਚੜਾਕ ਕਾਗਰ ਦੀ ਕਬਾਕ ਪਾਗਰ ਦੀ ਪਵਾਕ ਕਾਗਰ ਦੀ ਕਪਾਲ ਨਚੀ ਵਿਕਾਰ ਰਾਜਨ ਅਨੰਤ ਦੁਸ਼ਟ ਮਾਰੀ ਅੰਤ ਬੇਅੰਤ ਸੋਗ ਦੇਵ ਹਰ ਕੇ ਸੁਮੰਤਾਰ ਬਰਖੇ ਬਿੰਦ ਮਾਰੇ ਸਭ ਸੰਤ ਵਾਰੇ ਸ੍ਰੀ ਬਦਰਨਾਥ ਕੇ ਜੰਡੀ ਚਰਿੱਤਰੇ ਰਕਤ ਬੀਜ ਬਧੇ ਚਤੁਰਥਾਇ ਸੰਪੂਰਨ ਮਾਸ ਸਭ ਮਸ ਅਪਜੋ ਚੜੇ
ਸੁੰਭ ਨਾ ਸੁੰਭ ਸੂਰਾਯ ਪਾਰੰ ਉਠੇ ਨਦ ਨਾਦੰ ਸੁਤੋ ਸਾਧੂ ਕਾਰੰ ਭਈ ਅਸ਼ਟ ਸਾ ਕੋਸਲੋ ਛਤ੍ਰ ਸ਼ਾਯੰ ਭਜੇ ਚੰਦ ਸੂਰੰ ਕਰਯੋ ਦੇਵ ਰਾਯੰ ਪਕਾ ਪੁੰਗ ਭੇਰੀ ਟਕਾ ਟੋਂਗ ਢੋਲੰ ਮਟੀ ਡਕ ਸਿੰਘੰ ਮੁਗੰ ਗਾਲ ਬੋਲੰ ਟਮਾ ਟਮ ਡਵਰੂ ਟਕਾ ਡੋਂਗ ਟੰਕੰ ਰੜੇ ਗ੍ਰਿਧ ਬਿਰਧੰ ਕੇ ਲੰਕਾਰ ਕੰਕੰ ਖੁਰੰ ਕੇ ਉੱਠੀ ਰਹਯੋ ਗਿਆਨ ਪੂਰੰ ਨਲੇ ਸਿੰਧ ਬਿੰਦੰ ਭਏ ਪਬ ਚੂਰੰ ਸੁਣੋ ਸੋਰ ਕਾਲੀ ਕਹਿ ਸਤਰ ਪਾਣੰ ਲਕਾਰ ਜੇਮੀ ਹਨੇ ਜਗ ਜਵਾੜ ਸਾਵਲ ਸ਼ਾਂਦ ਗੱਜੇ ਵੀਰ ਗਾਜੀ ਤੁਰੇ ਧੁੰਦ ਤਾਜੀ ਮੈਂ ਖਿਆਸ ਕਰਕੇ ਸਰੰਕਾਰ ਵਰਕੇ ਸਿੰਘ ਕੱਜਿਓ ਮਹਾ ਸੰਗ ਬੱਜਿਓ ਸ੍ਰੀ ਅਕਾਲ।